ओ सारण सत श्री अकाल जी, वेलकम बैक टू अनदर व्लॉग। राधे भाई दे बने 11 ते मैं देख लो व्लॉग स्टार्ट करके पै गया, क्योंकि आप जिदा व्लॉग जो मेरा कंप्लीट हो गया तो वह मैं अपलोड करना पाया वा, तो करके सारे सुते पे घर मैं ही जागना पाया वा। तो बस कंप्यूटर वाल देखी जाता है किन्ने परसेंट हो गई, एक तो बोर जाता भाई, मैं चल व्लॉग ही स्टार्ट कर लें। इतने पीना मैं दुध रोटी रात खानी, क्योंकि आप अच्छ खाधे से बर्गर, तो जी मैं वीडियो अपलोड करना पा वो तुम्हें पता लग जाएगा कितों आप लियादे से की पाया ही, करके मैं दुध पी लें। दुध मैं तो पी लगा क्योंकि रात को ना मैं सौंदे सौंदे मैं भुख लग ही जानी है, तो मैं चल रोटी दुध ही पी लें। चलो तुम मैं दिखाना जिस आप अपलोड करने पे कंप्यूटर बाहर पे दिखाना तुम मजा आवे। तो इतने जल्दी भी अपनी वीडियो अपलोड देख लो तुम, हूँ ही मैं वीडियो अपलोड कर लाई सी, तो बाहर रात पै गई है, तुम मैं टाइम दिखा दिना। चलो फिर तुम मिलने आप कल, क्योंकि बस वीडियो अपलोड करके मैं सो जाना वे। चलो फिर मिलने तुम कल। दोपहर हो गई है, डे टू का रोज चलता पाया वे, तो रोटी तो खा ली है, तो गर्मी बहुत है, ता करके आप बना लगे हैं कतीरा गूंद, तुम पता ठंडी होंगी है। चलो फिर जो बन जाएगी तुम मैं दिखा दाँगा। तो आ रही अपनी कतीरा गूंद, ए दुध तो रूह जहा पाया वे, तो चलो हम बनाने आ रही जी अपनी कतीरा गूंद पूरी कंप्लीट हो गई है, तो गर्मी च पी ली थी आप, बहुत स्वाद है, अंदर आ ठंडा रखती। चलो पी लिए हर आप कतीरा गूंद, आप पी लिए तो बड़ा मजा है, पी के ठंडी ठंडी सी, अंदर मजा ही आ गया, हम ठंड पै गई अंदर। तो बाहर देख लो अज बहुत ज्यादा गर्मी है, धुप्प देखो कि चढ़ी पी है, ती करके आप कतीरा गूंद बनाई सी। चलो वधिया गर्मी, बाहर मैं माड़ा गड्डी बह के आया ही, थोड़ी धुप्प लै के आया ही, वधिया होंगी धुप्प लैनी। जोत आनंद जोत चलो जी मुंडे का हम बाथ टाइम हो गया वे, नवा लगे आपू, तो इतने खेडता पैसा वह थले ना डेजी, थले ना डेजी चलाया नहीं है। हूँ आप चल गुरुद्वारे मत्था टेकन, तो उ खेड लाँगे बास्केटबॉल, क्योंकि घर हूँ आप बोर होंगे पे ही, तो आप जब मत्था टेक लाँगे खेड लाँगे उत्थे, तो दोपहर के 4 बज गए ने, तो थोड़ा मैं दिखाना टैंपरेचर, गर्मी बहुत है, देख लो ही टैंपरेचर आप ही, तो बस चलिए फिर गुरुद्वारे आप पहुंच गए। चलो चलिए अंदर, तो हम आप खेडन लगे बास्केटबॉल, दो मैच लावे आप 10-10 दे, ते चलो फिर आप शुरू करने, पहला वार्म अप करा थोड़ा, तो फिर आप मैच लाने, बोल कितने पहले तो बोल देखनी पैंती है कितने, फिर लावे मैच। तो ये अपना वार्म अप करने पे आप गुरद्वारे तो आप आ गए, तो हूँ आप बनावे चिल्ली पनीर, तो मैं अपनी फ्रिज खोली तो देखा भी पनीर पे अपने को, मैं कहा चल फिर चिल्ली पनीर बना लें, तो सारा अपने को समान भी है, चलो फिर शुरू करने आप। तो चिल्ली पनीर बनाने वास्ते आप शिमला मिर्च कट लीए,
ਇੱਥੇ ਪਿਆਜ਼ ਪਿਆਜ਼ ਕੱਟਣ ਦੀ ਲੋੜ ਨਹੀਂ, ਤੁਹਾਨੂੰ ਪਤਾ ਇਹਨੂੰ ਆਪਾਂ ਤੂੰ ਲਾਣੀ ਹੁੰਦੇ ਨੇ, ਇੱਕ ਇੱਕ ਕਰ ਲੈਣਾ ਪੈਵੇਂ। ਅਤੇ ਇੱਥੇ ਮਿਰਚਾਂ ਕੱਟ ਲਈਆਂ ਨੇ ਆਪਾਂ, ਅਤੇ ਆਪਾਂ ਹਜੇ ਅਦਰਕ ਕੱਟਣੀ ਹੈ ਅਤੇ ਲਸਣ ਕੱਟਣੀ ਹੈ, ਅਤੇ ਫਿਰ ਬਸ ਬਾਅਦ 'ਚੋਂ ਆਪਾਂ ਆਪਣੀ ਇਹਨੂੰ ਫਰਾਈ ਕਰਾਂਗੇ। ਨਾਲ ਨਾਲ ਤੁਹਾਨੂੰ ਮੈਂ ਥੋੜ੍ਹਾ ਥੋੜ੍ਹਾ ਦਿਖਾਈ ਜਾਵਾਂਗਾ ਵਿੱਚ ਵਿੱਚ। ਚਲੋ ਜੀ ਫਿਰ ਸ਼ੁਰੂ ਕਰ ਲੈਂਦੇ ਬਣਾਉਣਾ ਕਿਚਨ 'ਚ ਜਾ ਕੇ। ਅਤੇ ਸਬਜ਼ੀਆਂ ਆਪਾਂ ਸਾਰੀਆਂ ਕੱਟ ਲਈਆਂ ਨੇ, ਅਤੇ ਮੈਨੂੰ ਅਦਰਕ ਲੱਭੀ ਨਹੀਂ ਹੈਗੀ, ਮੈਂ ਇੱਕ ਵਾਰ ਫਿਰ ਚੰਗੀ ਤਰ੍ਹਾਂ ਲੱਭਣਾ ਵਾ, ਜੇ ਹੈ ਹੋਏਗੀ ਤਾਂ ਆਪਾਂ ਕੱਟਾਂਗੇ। ਅਤੇ ਇੱਥੋਂ ਹੁਣ ਆਪਾਂ ਕੱਟਣ ਲੱਗੇ ਹਾਂ ਪਨੀਰ। ਪਨੀਰ ਕੱਟ ਕੇ ਫਿਰ ਆਪਾਂ ਫਰਾਈ ਕਰਾਂਗੇ, ਅਤੇ ਫਿਰ ਗ੍ਰੇਵੀ ਬਣਾਵਾਂਗੇ। ਅਤੇ ਬਸ, ਅਤੇ ਪਨੀਰ ਆਪਾਂ ਕੱਟ ਲਿਆ ਆਪਣਾ, ਅਤੇ ਪਨੀਰ ਨੂੰ ਕੱਟ ਕੇ ਆਪਾਂ ਇਹਦੇ ਵਿੱਚ ਜਿੰਜਰ ਐਂਡ ਗਾਰਲੀ ਦਾ ਪੇਸਟ ਪਾਇਆ ਵੇ, ਲੂਣ ਪਾਇਆ ਵੇ, ਅਤੇ ਕਾਲੀ ਮਿਰਚ ਪਾਈਏ, ਅਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਕੋਰਨ ਫਲਾਰ, ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਕਰਾਂਗੇ ਮਿਕਸ। ਅਤੇ ਫਿਰ ਇਹਨੂੰ ਪਨੀਰ ਨੂੰ ਆਪਾਂ 15 ਕੁ ਮਿੰਟ ਵਾਸਤੇ ਮੈਰੀਨੇਟ ਕਰ ਦਾਂਗੇ, ਅਤੇ 19 ਵਜੇ ਤੱਕ ਆਪਾਂ ਬਣਾਉਂਦੇ ਹਾਂ ਗ੍ਰੇਵੀ। ਅਤੇ 15 ਮਿੰਟ ਸਾਡੇ ਪੂਰੇ ਹੋ ਗਏ ਨੇ, ਅਤੇ ਇਹਦੇ ਵਿੱਚ ਮੈਂ ਪਾਇਆ ਕੋਰਨ ਫਲਾਰ ਅਤੇ ਮੈਦਾ, ਅਤੇ ਫਿਰ ਆਪਾਂ ਪਨੀਰ ਨੂੰ ਕਰਾਂਗੇ ਫਰਾਈ ਇਹਦੇ ਵਿੱਚ ਮਿਕਸ ਕਰਕੇ। ਅਤੇ ਆ ਰਹੀ ਕੜਾਹੀ ਆਪਣੀ, ਅਤੇ ਉਹ ਰਿਹਾ ਆਪਣਾ ਤੇਲ। ਚਲੋ ਫਿਰ ਸ਼ੁਰੂ ਕਰਨੇ ਆਪਾਂ। ਅਤੇ ਇੱਥੇ ਆਪਾਂ ਪਨੀਰ ਕਰਨੇ ਪਿਆ ਫਰਾਈ, ਥੋੜ੍ਹੇ ਜਿਹੇ ਆਪਾਂ ਕੱਢੇ ਵੀ ਨੇ। ਅਤੇ ਪਨੀਰ ਆਪਾਂ ਸਾਰਾ ਫਰਾਈ ਕਰ ਲਿਆ ਵੇ, ਅਤੇ ਹੁਣ ਟਾਈਮ ਆ ਗਿਆ ਸਾਡਾ ਗ੍ਰੇਵੀ ਬਣਾਉਣ ਦਾ, ਆ ਰਿਹਾ ਸਾਰਾ ਸਮਾਨ ਉਹਦਾ। ਚਲੋ ਫਿਰ, ਅਤੇ ਗ੍ਰੇਵੀ ਸਾਡੀ ਰੈਡੀ ਹੋ ਗਈ ਹੈ, ਅਤੇ ਇਹਦੇ ਵਿੱਚ ਆਪਾਂ ਪਾਈਏ ਸੋਇਆ ਸੋਸ, ਚਿੱਲੀ ਸੋਸ ਅਤੇ ਟਮੈਟੋ ਸੋਸ। ਅਤੇ ਹੁਣ ਆਪਾਂ ਪਨੀਰ ਨੂੰ ਪਾਵਾਂਗੇ ਇਹਦੇ ਵਿੱਚ, ਅਤੇ ਸਾਡਾ ਚਿੱਲੀ ਪਨੀਰ ਰੈਡੀ ਹੋ ਜਾਏਗਾ। ਅਤੇ ਆਹ ਦੇਖੋ ਜੀ, ਸਾਡਾ ਚਿੱਲੀ ਪਨੀਰ ਰੈਡੀ ਹੋ ਗਿਆ ਵੇ। ਕਲਰ ਨਾ ਜਿਹੜਾ, ਆਹਾ ਕਲਰ ਤਾਂ ਮਤਲਬ ਪਰਫੈਕਟ ਕਲਰ ਆਇਆ ਵੇ। ਅਤੇ ਆ ਰਿਹਾ ਸਾਡਾ ਚਿੱਲੀ ਪਨੀਰ ਅਤੇ ਨਾਲ ਨਾਨ। ਮੈਨੂੰ ਯਾਦ ਹੈ ਵੀ ਆਪਣੇ ਕੋਲ ਨਾਨ ਵੀ ਹੈਗੇ ਨੇ, ਅਤੇ ਗਰਮ ਕਰ ਲਏ ਸੀ ਨਾਨ, ਨਾ ਹੋਰ ਵੀ ਸਵਾਦ ਲੱਗੇਗਾ। ਅਤੇ ਚਿੱਲੀ ਪਨੀਰ ਬਹੁਤ ਬਹੁਤ ਜ਼ਿਆਦਾ ਸਵਾਦ ਸੀ ਅਤੇ ਸਪਾਈਸੀ ਵੀ ਸੀ। ਡਿਸ਼ ਦਾ ਨਾਮ ਹੀ ਚਿੱਲੀ ਪਨੀਰ, ਸਪਾਈਸੀ ਤਾਂ ਹੋਣਾ ਹੀ ਹੈ। ਅਤੇ ਚਿੱਲੀ ਪਨੀਰ ਬਣਾ ਕੇ ਫਿਰ ਮੈਨੂੰ ਯਾਦ ਆਇਆ ਵੀ ਆਪਣੇ ਕੋਲ ਨਾਨ ਵੀ ਹੈਗੇ ਨੇ, ਅਤੇ ਨਾਨ ਆਪਾਂ ਗਰਮ ਕਰ ਲਏ ਅਤੇ ਖਾਧੇ, ਤਾਂ ਬਹੁਤ ਮਜ਼ਾ ਆਇਆ ਖਾ ਕੇ, ਅਤੇ ਵਧੀਆ ਦੇਖਣ ਨੂੰ ਵੀ ਵਧੀਆ ਲੱਗਦੀ ਵੀ ਸੀ। ਅਤੇ ਇੱਥੇ ਨਾਲ ਜੋ ਦੇਖ ਲਓ, ਆਹ ਲਾਈਟਸ ਹੁਣ ਕੀਤੀਆਂ ਨੇ, ਮੈਂ ਘੰਟਾ ਹੋ ਗਿਆ ਇਹਨੂੰ ਲਾਈਟਸ ਵੱਲ ਦੇਖੀ ਜਾਂਦਾ ਵੀ ਇਹ ਕੀ ਜਗਦਾ ਪਿਆ ਬਸ, ਅਤੇ ਇਹਨੂੰ ਦੇਖੀ ਜਾਂਦਾ ਇਹਨੇ, ਵੇਖਿਓ ਆਹ ਦੇਖੋ, ਫਿਰ ਆਹ ਵੇਖੋ ਫਿਰ ਦੇਖੀ ਜਾਂਦਾ। ਅਤੇ ਇਹ ਹੁਣ ਕੋਲ ਜਾਏਗਾ ਉਹਨਾਂ ਦੇ, ਵੀ ਇਹਨਾਂ ਨੂੰ ਮੈਂ ਫੜਨੀ ਆ ਨਹੀਂ, ਪਰ ਹੈ ਤਾਂ ਉੱਤੇ ਨਾ, ਕਿਵੇਂ ਫੜੇਗਾ ਉਹਨਾਂ ਨੂੰ ਹੈ। ਆਹ ਦੇਖੋ ਕਿਵੇਂ ਦੇਖਦਾ, ਪਹਿਲਾਂ ਆਹ ਨਹੀਂ ਲਾਈਟਸ ਲਾਈਆਂ, ਫਿਰ ਇਹਨਾਂ ਨੂੰ ਛੱਡਾ ਹੁੰਦਾ ਸੀ ਇੱਥੇ ਥੱਲੇ, ਹੱਥ ਪਾ ਪਾ ਕੇ ਉਹਨੂੰ ਥੱਲੇ ਖੇਡਦਾ ਸੀ, ਫਿਰ ਲਾ ਦਿੰਦਾ ਸੀ, ਫਿਰ ਇਹਨੂੰ ਮੈਂ ਨਾ ਇੱਕ ਗਲੂ ਨਾ ਜੋੜੀ ਚੰਗੀ ਤਰ੍ਹਾਂ, ਅਤੇ ਹੁਣ ਹੀ ਲੱਗਦੀਆਂ, ਅਤੇ ਹੁਣ ਅੱਜ ਮੈਂ ਉਹ ਜਵਾਬ, ਅਤੇ ਹੁਣ ਉਹਨਾਂ ਵੱਲ ਦੇਖਦਾ ਪਿਆ। ਅਤੇ ਅੱਜ ਦੀ ਵੀਡੀਓ ਨਾ ਆਪਾਂ ਇੱਥੇ ਕਰਨੇ ਆ ਐਂਡ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਅਤੇ ਤੁਹਾਨੂੰ ਜਲਦ ਹੀ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਨਾਲ।